ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸੰਦੀਪ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਵੀ ਜੀ ਅੱਜ ਆਪਣੀ ਵਿਜਿਟ ਹੈਗੀ ਆ ਸ਼ਹਿਰ ਅੰਮ੍ਰਿਤਸਰ ਜੀ, ਅਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਜੀ, ਅਤੇ ਤਹਿਸੀਲ ਵੀ ਅੰਮ੍ਰਿਤਸਰ ਹੀ ਆ। ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਜੀ ਅੱਜ। ਫਿਰ ਆਪਾਂ ਅੱਜ ਬਾਈਆਂ ਕੋਲ 3-4 ਦੇ ਲਗਭਗ ਪਸ਼ੂ ਸੇਲ ਆ, ਜਿਹਨਾਂ ਤੋਕੜ ਗੱਬਣ ਵੀ ਆ, ਅਤੇ ਹੁਣ ਵੀਰਾਂ ਨੇ ਗੱਲਬਾਤ ਕਰੀਏ ਕਿ ਇਹਨਾਂ ਪ੍ਰਾਈਜ਼ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕੁਐਸਟ ਕਰਨ ਤੋਂ ਪਹਿਲਾਂ ਕਿ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਨਾਲ ਖਰੀਦੋ। ਵਾਰ ਵਾਰ ਵੀਰ ਜੀ ਇਹ ਬੇਨਤੀ ਕਰਦੇ ਹੁੰਦੇ ਹਾਂ ਕਿ ਚੁਆਈ ਜ਼ਰੂਰ ਕਰਿਆ ਕਰੋ। ਕਿਤੋਂ ਵੀ ਪਸ਼ੂ ਲੈਣਾ, ਕਿਸੇ ਵੀਡੀਓ 'ਚ ਲੈਣਾ ਵੀਰ ਜੀ, ਚੁਆਈ ਕਰਨਾ ਤੁਹਾਡਾ ਹੱਕ ਬਣਦਾ, ਠੀਕ ਹੈ ਜੀ, ਤੋਂ ਪੈਸੇ ਲੈਣੇ ਆ, ਅਤੇ ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਅਗਾਂਹ ਵੀ ਕਿਸੇ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਵੀਰ ਹੋਣਾ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸੰਦੇ ਸਰ ਕੀ ਹਾਲ ਹੈ ਜੀ? ਵਧੀਆ ਸੁਣੀ, ਵਧੀਆ ਜੀ। ਹੋਰ ਸੁਣਾਓ। ਬਹੁਤ ਵਧੀਆ। ਬੜੇ ਬੰਬ ਪੀਸ ਕੱਢ ਕੇ ਲਿਆਉਣੇ ਫਿਰਦਾ ਹੁੰਦਾ, ਨੀਲੀ ਬਾਲੀ ਲਿਆ ਲਾ ਕੇ। ਬੰਬ ਪੀਸ ਤੇ ਸਿੰਨੀ ਜੋ ਮੰਡੀ ਵਾਲੇ ਤੁਹਾਨੂੰ ਪਤਾ ਵੇਖੀਆਂ ਝੋਟੀਆਂ। ਉਹ ਫਿਰ ਲੈ ਗਏ ਔਰ ਸਾਡੇ ਇਲਾਕੇ ਬੰਦੇ ਲੈ ਗਏ। ਹਾਂਜੀ ਹਾਂਜੀ, ਉਹ ਤੇ ਜ਼ਿਆਦੇ ਹੀ ਕਾਲੀ ਕੀਤੀ ਮੈਂ ਤੁਸੀਂ। ਚਲੋ ਲੈ ਲੈ ਕੇ ਤੁਸੀਂ ਦੱਸਾਂ ਹੀ ਗੱਲ ਹੈ। ਹਾਂਜੀ ਵੇਚਣੀਆਂ ਹੀ। ਹਾਂ ਚਲੋ ਮੰਡੀ ਦੇ। ਚਲੋ ਇੱਕ ਹੋਰ ਗੱਲ ਜੀ। ਹਾਂਜੀ ਘਰ ਸੰਦੀਪ ਜੀ 10,000 ਕਮਾਈ ਵੱਧ ਹੋਈ। ਚਲੋ ਨਾ ਮੰਡੀ ਦਾ ਜਿਹੜਾ ਸਵਾਦ ਆ ਨਾ, ਉਹ ਤੇ ਚਲੋ ਮੰਡੀ ਦਾ ਸਵਾਦ ਤੇ ਵੇਖਾਂਗੇ, ਜਾਵਾਂਗੇ, ਕੋਈ ਪਤਾ ਨਹੀਂ ਹਜੇ। ਅੱਛਾ ਹਜੇ 2 ਦਿਨ ਪਏ ਆ। ਹਾਂਜੀ ਕੋਈ ਪਤਾ ਨਹੀਂ, ਸਾਪ ਆ 2 ਮਹੀਆਂ ਰਾਤੀ ਆਈਆਂ ਜੇ। ਹਾਂ ਹਾਂ ਅੱਡਾ ਤੇ ਆਪਣਾ ਪੱਕਾ ਉੱਥੇ। ਬਿਲਕੁਲ ਬਿਲਕੁਲ ਜੀ, ਬਿਲਕੁਲ ਪੈਸੇ ਤਾਰੇ ਆ। ਚਲੋ ਅੱਜ ਫਿਰ ਕਿੰਨੀਆਂ ਬਾਈ ਜੀ? ਅੱਜ ਸੀ ਆਪਣੇ ਕੋਲ 2 ਤੋਕੜਾ ਕੱਪੜਾ ਜੀ। ਹਾਂਜੀ ਇੱਕ ਵੈਸੇ ਮਹੀਨੇ ਡੇਢ ਮਹੀਨੇ ਦੀ ਸੂਈ, ਕੋਈ ਤੋਕੜ ਲਾ ਲੈ ਜਿੱਦਾਂ ਮਰਜ਼ੀ ਲਾ। ਚਲੋ ਤੋਰੋ ਜੀ ਇਹਨੂੰ। ਦੋ ਦੱਸੋ ਨਹੀਂ, ਦੁੱਧ 10,000 ਨਹੀਂ ਕਹਿਣਾ। ਹਾਂਜੀ 8 ਕਿਲੋ ਦੁੱਧ ਤਿਆਰ ਹੋ ਗਿਆ। 8 ਕਿਲੋ ਦੁੱਧ ਤਿਆਰ। ਤੋਕੜ ਕੱਪੜਾ ਇਹ? ਤੋਕੜ ਕੱਪੜਾ ਜੇ 4 ਮਹੀਨਿਆਂ ਦੀ ਜੀ। 4 ਮਹੀਨੇ ਕੱਪੜਾ ਕੱਪੜਾ ਤੋਰੋ ਫਿਰ ਇਹਨੂੰ। ਸਰ ਥੱਲੇ ਸੰਦੀਪ ਜੀ ਉਹਨਾਂ ਦੇ ਕਹਿਣ ਦੇ ਮੁਤਾਬਕ ਆ ਜੀ 15 ਕਿਲੋ ਦੁੱਧ ਦਿੱਤਾ। ਤੋਰੋ ਫਿਰ ਇਹਨੂੰ, ਵੇਖੋ ਜੀ ਪਿਓਰ ਨੀਲੀ ਵਿੱਚ ਆ। ਹੁਣ 4 ਮਹੀਨਿਆਂ ਦੀ 8 ਕਿਲੋ ਦੁੱਧ ਆ। ਦੇਖੋ 4 ਮਹੀਨੇ ਕੱਪਣਾ, 8 ਕਿਲੋ ਦੁੱਧ ਆ। ਵੇਖੋ ਬਹੁਤ ਵੈਲ ਮੈਂ ਦੀ ਲੰਮੀ ਹੈ ਜੀ, ਥਣ ਬੜਾ ਲੰਬਾਈ ਵਾਲਾ, ਤੇ ਦੇਖੋ ਸਾਰੀਆਂ ਨਿਸ਼ਾਨੇ, ਚਿੱਟੇ ਨਿਸ਼ਾਨੇ ਵੀ ਆ। ਦੇਖੋ ਆ ਦੇਖੋ ਜੀ, ਦੋਵੇਂ ਪਾਸੇ ਸਹੀ ਬਣਨੇ ਤੇ ਵੀ ਡਾਕਾ ਆ। ਆ ਦੇਖੋ ਵੇਲ ਬੜੀ ਮਹਿਰੀ ਹੈ ਜੀ, ਆ ਦੇਖੋ। ਤੇ ਬਾਜੀ ਪਤਾ ਨਹੀਂ ਕਿਤੇ ਕਿਹੜੇ ਮਾਲੀ ਕੱਪਣਾ ਨਹੀਂ ਠੀਕ ਹੀ ਆਪਾਂ ਜੀ ਤਾਂ ਨਹੀਂ ਠੀਕ ਆ। ਹਾਂਜੀ ਬੋਲੋ ਫਿਰ। ਨਾੜਾ ਨੂੜਾ ਬਹੁਤ ਸੋਹਣੀਆਂ ਜੀ। ਇੱਧਰ ਪਰਲੇ ਪਾਸੇ ਵੀ ਵਿਖਾ ਦੋ ਸਦੀ ਡੱਬ। ਨਹੀਂ ਇਹ ਦਿਖਾਦਾ ਬਾਨੇ। ਆ ਦੇਖੋ ਆ ਚਲੋ। ਹਾਂਜੀ ਸੁਨੀ, ਕੀਮਤ ਤੇ ਭਾਵੇਂ ਇਹਦੀ 70-75 ਕਰੀ ਜਾਈਏ। ਹਾਂ ਹਾਂ 65,000 ਚ ਖੁੱਲਾ ਹੀ ਮਾਨ ਤਾਂ। ਕਿੰਨਾ? ਜਿੰਨਾ ਹੀ ਕੋਈ ਕਹਿ ਦੂਗਾ, ਜਿੱਥੇ ਕੋਈ ਕਹਿ ਦੂਗਾ। ਅੱਛਾ ਉੱਥੇ ਹੀ ਕਰ ਦੋਗੇ? ਉੱਥੇ ਕਰ ਦਾਂਗੇ। ਐਨ ਫਿਰ ਕੋਈ 40,000 ਕਹਿ ਦੂਗਾ? ਜਿੱਥੇ ਮੇਰਾ ਜੀ ਕਰੂ ਮੈਂ ਉੱਥੇ। ਚਲੋ ਠੀਕ ਹੈ ਫਿਰ ਆ ਜਾਓ। ਬਾ ਠੀਕ ਹੈ, 5,000 ਛੱਡ ਦਾਂਗੇ। 60,000 ਦੀ ਉਹਦੇ ਵਿੱਚ ਉਹ ਚ ਵੀ ਛੋੜ ਛੱਪਾ ਵੱਧ। ਬਾ ਠੀਕ ਹੈ ਠੀਕ ਹੈ ਬਾਈ ਠੀਕ ਹੈ, 2 ਹੋਰ ਕਰ ਦਾਂਗੇ। 58 58 ਬਸ ਚੋ ਫੇਰ ਆਏਗੇ ਇਹਦਾ ਮਾਨ। ਚਲੋ ਬਾ ਠੀਕ ਹੈ ਕਰਾਂਗੇ ਸੁਨੀ। ਇਹ ਜੀ ਇਹ ਸੁਨੀ ਜੀ 6 ਮਹੀਨੇ ਦੀ ਹੋਗੀ ਕੱਬਣ। ਅੱਛਾ ਤਿੱਲ ਇਹ ਅਗਲਾ ਥਣ ਸੁਨੀ ਜੀ ਤਿੱਲੜਾ। ਅੱਛਾ ਕੋਈ ਧਾਰਾ ਨਹੀਂ ਆਉਂਦੀ ਬਿਲਕੁਲ ਵੀ ਉਹ ਚ ਸੁਨੀ? 2 ਕੁ ਧਾਰਾ ਹੁੰਦੀਆਂ ਵਾ, 2-3 ਧਾਰਾ ਹੁੰਦੀਆਂ, ਆਪਾਂ ਤਿੱਲੜ ਕਹਿ ਕੇ ਦੇਣੀ ਆ ਸੁਨੀ ਜੀ। ਠੀਕ ਆ। ਹਾਂਜੀ ਇਸ ਟਾਈਮ ਸੁਨੀ 6 ਕਿਲੋ ਦੁੱਧ ਜੋ। ਹਾਂ ਤੇ 6 ਮਹੀਨਿਆਂ ਦੇ ਕਰੀਬ ਕੱਬਣ। ਚਲੋ ਤੋਰੋ ਇਹਨੂੰ ਵੀ ਫਿਰ। 5.5 ਮਹੀਨਿਆਂ ਤੋਂ ਤਾਂ ਵਾ 6 ਦੇ ਨੇੜੇ ਜਿਹੜਾ ਇਹ ਵੀ ਤੋਰੋ। ਆ 20 ਤਰੀਕ ਨੂੰ 6 ਮਹੀਨੇ ਪੂਰੇ ਹੋ ਜਾਣੇ। ਬਾ ਠੀਕ ਆ। ਹਾਂਜੀ ਦੁੱਧ ਕਿੰਨਾ ਪੂਰਾ? ਦੁੱਧ ਸੁਨੀ ਜੀ 6 ਕਿਲੋ। 6 ਕਿਲੋ 6 ਮਹੀਨੇ ਗੱਬਣਾ? ਹਾਂਜੀ ਹਾਂਜੀ 6 ਕਿਲੋ ਦੁੱਧ 6 ਮਹੀਨੇ ਗੱਬਣਾ। 6 ਮਹੀਨੇ ਦੀ ਗੱਬਣਾ। ਆ ਦੇਖੋ ਨਾੜਾ ਨੂੜਾ ਵੇਖੋ, ਬਹੁਤ ਭਾਰੀ ਮੈਂ। ਚੰਗੀ ਮੱਝ ਜੀ ਵੇ, ਆ ਦੇਖੋ ਦੇਖੋ ਬਿਲਕੁਲ ਜੀ, ਆ ਦੇਖੋ ਲੈ ਵਾਲੋ ਬਾ ਵੇਖੋ ਕਿੱਡਾ ਸੋਹਣਾ ਬਣਾਇਆ ਭਾਈ ਉਹਨਾਂ ਨੇ। ਰਾਜੀ ਮੈਂ ਸੁਨੀ ਵੱਡੀ ਮੈਂ। ਹਾਂ ਆ ਜਾਓ। ਇਹ ਤਿੰਨਾਂ ਥੰਨਾਂ ਜੋ ਸੁਨੀ 12 ਕਿਲੋ ਦੁੱਧ ਦਿੱਤਾ ਹੈ। ਅੱਛਾ ਹਾਂਜੀ ਹਾਂਜੀ ਠੀਕ ਆ। ਦੇਖੋ ਆ ਚੈੱਕ ਕਰਾਈਆਂ ਤੁਹਾਡੀਆਂ ਜੀ? ਹਾਂਜੀ ਆਪਣੀਆਂ ਚੈੱਕ ਕਰਾਈਆਂ। ਚਲੋ ਫਿਰ ਵੀ ਆ ਰਿਹਾ ਕੋਈ ਚੈੱਕ ਕਰਾ ਕੇ ਲੈ ਕੇ ਜਾਇਆ ਜੀ ਆਪਣੀ ਜ਼ਮੀਨ ਵੀ? ਕੋਈ ਘਰ ਖੜ ਕੇ ਨਾ 1 ਹਫ਼ਤੇ ਦੇ ਅੰਦਰ ਅੰਦਰ ਚੈੱਕ ਕਰਾ ਕੇ ਦੱਸ। ਠੀਕ ਹੈ ਭਾਜੀ ਬੋਲੋ ਭਾਜੀ। ਆਉਣ ਜਾਣ ਦਾ ਕਿਰਾਇਆ ਤੁਹਾਡਾ? ਮੇਰਾ ਕਿਰਾਇਆ ਹੋਊਗਾ, ਉਹ ਗੱਡੀ ਭੇਜ ਦੇਣ, ਜਿਹੜਾ ਕਿਰਾਇਆ ਉਹਨਾਂ ਦਾ ਪਹਿਲਾਂ ਲੱਗਾ ਉਹ ਵੀ ਦੇਵਾਂਗੇ, ਉਧਰੋਂ ਜਿਹੜਾ ਗੱਡੀ ਹੈ ਉਹ ਵੀ ਕਿਰਾਇਆ ਦੇਵਾਂਗੇ ਤੇ ਪੈਸੇ ਆਪਣੇ ਲੈ ਜਾਣ। ਬਾ ਠੀਕ ਆ। ਹਾਂਜੀ ਹਾਂਜੀ ਚਲੋ 1 ਹਫ਼ਤੇ ਤੱਕ। ਠੀਕ ਆ। ਜੇ ਕੋਈ 1.5 ਮਹੀਨੇ ਮਹੀਨੇ ਨੂੰ ਕਵੇ ਭਾਜੀ ਆਹ ਗੱਲ ਆ ਸੁਨੀ ਜੀ ਜਾਨਵਰ ਆ। ਨਾ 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 ਕੋਈ ਪਤਾ ਨਹੀਂ, ਆਪਣੇ ਕੋਲ ਵੱਧ ਘੱਟ ਪੈ ਜੇ ਤੇ ਬਿਲਕੁਲ ਜੀ ਹੋ ਜਾਂਦਾ। ਹਾਂਜੀ ਸੁਨੀ ਜੀ ਕੀਮਤ ਤੇ ਭਾਵੇਂ ਇਹਦੀ ਵੀ 45,000 ਵਾਲੀ ਜੋ ਮਰਜ਼ੀ ਕਰੀ ਜਾਈਏ। ਹਾਂ 40,000 ਚ ਖੁੱਲਾ ਮਾਨ ਤਾਂ ਕਰ ਦਾਂਗੇ, ਕਰ ਦਾਂਗੇ 38,000 ਰੁਪਏ ਦੇ ਕਰੀਬ ਦੁੱਧ ਹੋਊਗਾ। ਅੱਛਾ ਹਾਂਜੀ
चौथा भी हो सकता वेखो आखो सिंह वेख लो किधर जाते देख लो वेखो मगर कटी दिती चलो ठीक है दुध दस तो प्लस ठीक है तीन सिरे दियां रेट बिलकुल वजब तुहाडा लैण आला ठीक है 10 किलो दुध आ हां जी दिवाली 4 किलो दुध भी होगा फिर भी 30,000 दी। चलो ठीक है।